ਬਲਜਿੰਦਰ ਸਿੰਘ ਤੰਬੜ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੋਗਰਾਮ ਦੇ ਵਿੱਚ ਜੀ ਆਇਆਂ ਨੂੰ। ਕੈਨੇਡਾ ਦੇ ਵਿੱਚ ਪਹੁੰਚੇ ਸੀਗੇ, ਇੱਕ ਪਰਿਵਾਰ ਵਸਾਉਣ, ਬਿਜ਼ਨਸ ਸ਼ੁਰੂ ਕਰਨ ਅਤੇ ਤਰੱਕੀਆਂ ਕਰਨ। ਤਰੱਕੀਆਂ ਹੋ ਰਹੀਆਂ ਹਨ। ਸਾਰੇ ਵੀਰਾਂ ਨੇ ਬੜੀ ਮਿਹਨਤ ਕੀਤੀ, ਵੀਰਾਂ ਭੈਣਾਂ ਨੇ, ਪਰਿਵਾਰਾਂ ਨੇ ਮਿਹਨਤ ਕੀਤੀ ਆ। ਜਿੱਥੇ ਵੱਖ-ਵੱਖ ਏਰੀਏ ਵਿੱਚ ਵੱਖਰੇ ਵੱਖਰੇ ਪਹਿਲਾਂ ਇੱਕ ਕਨਵੀਨੀਅੰਸ ਸਟੋਰ ਖੋਲ੍ਹਦੇ ਸੀ, ਛੋਟਾ ਜਿਹਾ ਗੈਸ ਸਟੇਸ਼ਨ ਖੋਲ੍ਹਦੇ ਸੀ, ਹੁਣ ਵੱਡੇ ਵੱਡੇ ਟਰੱਕਾਂ ਵਾਸਤੇ ਦੇਖੋ ਜੀ ਕਿੱਦਾਂ ਦੇ ਗੈਸ ਸਟੇਸ਼ਨ ਖੁੱਲ੍ਹਣ ਲੱਗੇ ਨੇ। ਸ਼ੈਲ ਫਲਾਇੰਗ ਜੇ ਸਾਡੇ ਵੀਰ ਅਵੀ ਧਾਲੀਵਾਲ ਜੀ ਨੇ ਖੋਲ੍ਹਿਆ। ਮਿੱਤਰਾਂ ਦੋਸਤਾਂ ਦੇ ਪਰ ਮੁਹੱਬਤ ਦੇ ਨਾਲ, ਪਿਆਰ ਦੇ ਨਾਲ, ਸਪੋਰਟ ਦੇ ਨਾਲ। ਅਵੀ ਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਤੰਬੜ ਸਾਹਿਬ, ਤੁਹਾਡਾ ਟਾਈਮ ਕੱਢਣ ਦਾ ਅਤੇ ਇੱਥੇ ਪਹੁੰਚਣ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਤਾਂ ਮੀਡੀਆ ਦੇ ਧੁਰਾਂ, ਮੈਂ ਤਾਂ ਤੁਹਾਨੂੰ ਪਿਛਲੇ 25-30 ਸਾਲ ਤੋਂ ਦੇਖਦਾ। ਤੁਸੀਂ ਮੇਰੀ ਸਟਰੀਟ ਦੇ ਲਾਗੇ ਰਹਿੰਦੇ ਸੀ, ਰਾਈਟ। ਹੁਣ ਤਾਂ ਪਤਾ ਨਹੀਂ ਕਿੱਥੇ ਰਹਿੰਦੇ ਹੋ, ਪਰ ਪਹਿਲਾਂ ਮੈਂ ਤੁਹਾਨੂੰ ਘਰਾਂ ਦੇ ਸਾਡੇ ਕੋਲੇ ਰਹਿੰਦੇ ਹੁੰਦੇ ਜਿਹੜੇ ਉਦੋਂ ਜਾਣਦਾ ਤੁਹਾਨੂੰ। ਬੜੀ ਖੁਸ਼ੀ ਦੀ ਗੱਲ ਹੈ। ਸੋ ਕਾਫੀ ਲੰਬੇ ਸਮੇਂ ਤੋਂ ਮੀਡੀਆ ਵਿੱਚ ਅਸੀਂ ਰਹੇ, ਤੁਸੀਂ ਕਾਫੀ ਲੰਬੇ ਸਮੇਂ ਤੋਂ ਜਿੱਥੇ ਰੀਅਲ ਸਟੇਟ ਦੀ ਬਿਜ਼ਨਸ ਰਹੇ ਹੈ, ਕਾਫੀ ਨਾਮ ਕਮਾਇਆ ਰੀਅਲ ਸਟੇਟ ਦੇ ਵਿੱਚ। ਉੱਥੇ ਹੁਣ ਇੱਥੇ ਸ਼ੈਲ ਫਲਾਇੰਗ ਜੀ ਦੀ ਓਪਨਿੰਗ ਕਰ ਰਹੇ ਹੋ। ਥੋੜ੍ਹਾ ਬਹੁਤਾ ਇਸ ਟਾਊਨ ਬਾਰੇ ਦੱਸੋ, ਇਸ ਗੈਸ ਸਟੇਸ਼ਨ ਬਾਰੇ ਦੱਸੋ। ਇਹ ਆਇਆ ਤੰਬੜ ਸਾਹਿਬ, ਮੈਂ ਪਿਛਲੇ 30 ਸਾਲ ਦੇ ਵਿੱਚ ਟਰੱਕਿੰਗ ਇੰਡਸਟਰੀ 'ਚ ਹਾਂ ਅਤੇ ਇਸ ਟਰੱਕਿੰਗ ਇੰਡਸਟਰੀ ਰਿਲੇਟਡ ਹੀ ਆਪਾਂ ਰੀਅਲ ਏਸਟੇਟ ਕੀਤੀ ਆ। ਮੈਂ ਆਪ ਟਰੱਕ ਵੀ ਚਲਾਇਆ, ਟਰੱਕਿੰਗ ਕੰਪਨੀ ਵੀ ਚਲਾਈ ਆ। ਅਤੇ ਸਾਡਾ ਹਮੇਸ਼ਾ ਇਹ ਡਰੀਮ ਹੁੰਦਾ ਸੀਗਾ ਵੀ ਆਪਾਂ ਟਰੱਕ ਸਟਾਪ ਦੀ ਜਿਹੜੀ ਖੋਲ੍ਹੀਏ ਕਿਤੇ, ਅਤੇ ਵੀ ਉਹ ਆਪਣੀ ਜਿਹੜੀ ਕਮਿਊਨਿਟੀ ਨੂੰ ਆਪਾਂ ਡਿਫਰੈਂਟ ਲੈਵਲ 'ਤੇ ਲੈ ਕੇ ਜਾਈਏ, ਰਾਈਟ। ਵਿੰਡਜ਼ਰ ਇੱਕ ਇਹੋ ਜਿਹੀ ਸਿਟੀ ਆ ਜਿਹੜੀ ਕਿ ਹਰ ਟਰਾਂਸਪੋਰਟ ਓਨਰ ਅਤੇ ਟਰੱਕ ਓਪਰੇਟਰ ਦੀ ਜ਼ੁਬਾਨ 'ਤੇ 10-15 ਵਾਰੀ ਦਿਹਾੜੀ 'ਚ ਆਉਂਦੀ ਆ। ਉਹਨਾਂ ਦੀ ਜ਼ੁਬਾਨ 'ਤੇ ਨਹੀਂ, ਉਹਨਾਂ ਦੇ ਦਿਲ ਦੇ ਵਿੱਚ ਆ। ਜਦੋਂ ਵੀ ਕੋਈ ਕਸਟਮਰ ਸਰਵਿਸ ਡਿਸਪੈਚਰ ਵੀ ਪੁੱਛਦਾ ਵਿਚ ਬਾਰਡਰ ਯੂ ਆਰ ਕ੍ਰਾਸਿੰਗ, ਵਿਚ ਬਾਰਡਰ ਯੂ ਗੋਇੰਗ ਥਰੂ, ਯੂ ਕੈਨ ਪਿਕ ਅਪ ਦਾ ਪੇਪਰ ਵਰਕ ਐਟ ਦਾ ਵਿੰਡਜ਼ਰ ਬਾਰਡਰ। ਸੋ ਵਿੰਡਜ਼ਰ ਇੱਕ ਇਹੋ ਜਿਹਾ ਟਾਊਨ ਆ ਜਿਹੜਾ ਕਿ ਸਾਡੀ ਇੰਡਸਟਰੀ ਨੂੰ ਇਹਨੇ ਬਹੁਤ ਸਪੋਰਟ ਕੀਤਾ, ਟਰਾਂਸਪੋਰਟ ਇੰਡਸਟਰੀ ਨੂੰ। ਅਤੇ ਅਸੀਂ ਆਪਣੀ ਕਮਿਊਨਿਟੀ ਹੈਗੀ ਵੀ ਜ਼ਿਆਦਾ ਰਿਲੇਟਡ, 100% ਹੀ ਤੁਸੀਂ ਰਿਲੇਟਡ ਲਾ ਲਓ ਟਰਾਂਸਪੋਰਟ ਇੰਡਸਟਰੀ ਦੇ ਨਾਲ। ਆਪਣੀ ਕਮਿਊਨਿਟੀ ਜਿਹਨੇ ਗਰੋ ਕੀਤਾ। ਅਤੇ ਵਿੰਡਜ਼ਰ ਸੈਕੰਡ ਲਾਰਜੈਸਟ ਡਰਾਈ ਪੋਰਟ ਹੈਗਾ ਜਿਹੜਾ ਨਾਰਥ ਅਮਰੀਕਾ ਦਾ, ਲੋਰੇਡੋ ਟੈਕਸਸ ਤੋਂ ਬਾਅਦ। ਇੱਥੇ 12-13 ਹਜ਼ਾਰ ਟਰੱਕ ਕ੍ਰਾਸ ਕਰਦਾ ਦਿਹਾੜੀ ਦੇ ਵਿੱਚ, ਬੈਕ ਐਂਡ ਫੋਰਥ। ਅਤੇ ਆਪਾਂ ਵਿੰਡਜ਼ਰ ਦੇ ਵਿੱਚ ਇਹ ਟਰੱਕ ਸਟਾਪ ਬਣਾਇਆ। ਫਲਾਇੰਗ ਜੇ ਸ਼ੈਲ ਰੀਟੇਲ ਸਾਈਡ, ਫਲਾਇੰਗ ਜੇ ਟਰੱਕ ਸਟਾਪਸ, ਟਰੱਕ ਡੀਜ਼ਲ ਸਾਈਡ। ਅਤੇ ਆਪਣੇ ਕੋਲ ਜਿਹੜਾ ਅੰਦਰ ਸਟੋਰ ਆ, ਉੱਥੇ ਸਾਰੀ ਟਰੱਕ ਐਕਸੈਸਰੀ ਮਿਲਦੀ ਹੈ, ਛੋਟੀ ਮੋਟੀ ਜਿਹੜੀ ਵੀ ਟਰੱਕ ਆਪਰੇਟਰਾਂ ਨੂੰ ਚਾਹੀਦੀ ਹੁੰਦੀ ਹੈ, ਜਿਵੇਂ ਇੰਜਨ ਆਇਲ ਵਗੈਰਾ। ਹੋਰ 24 ਘੰਟੇ ਸਰਵਿਸਿਜ਼ ਹੈ ਇੱਥੇ। ਤੁਸੀਂ 24 ਘੰਟੇ ਜਦੋਂ ਮਰਜ਼ੀ ਆਓ ਇੱਥੇ, ਤੁਹਾਨੂੰ ਪਾਰਕਿੰਗ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਤੁਹਾਨੂੰ ਕੋਈ ਵੀ ਚੀਜ਼ ਦੀ ਲੋੜ ਆ, ਤੁਸੀਂ ਇੱਥੇ ਫਰੰਟ 'ਤੇ ਆ ਕੇ ਤੁਸੀਂ ਜਿਹੜਾ ਫਰੰਟ ਕੈਸ਼ੀਅਰ ਅਤੇ ਅਟੈਂਡੈਂਟ ਆ ਉਹਦੇ ਨਾਲ ਗੱਲ ਕਰੋ ਅਤੇ ਤੁਹਾਨੂੰ ਹਰ ਤਰ੍ਹਾਂ ਦੀ ਸਹੂਲਤ ਇੱਥੇ ਦਿੱਤੀ ਜਾਊਗੀ 24 ਘੰਟੇ। ਸੋ ਟਰੱਕ ਡਰਾਈਵਰ ਵੀਰਾਂ ਨੇ ਜੇ ਫੈਕਸ ਕਰਨਾ ਹੋਵੇ, ਕੋਈ ਪੇਪਰ ਵਰਕ ਰਿਸੀਵ ਕਰਨਾ ਹੋਵੇ, ਉਹ ਵੀ ਇੱਥੇ ਕਰ ਸਕਦੇ ਆ। ਹਾਂਜੀ, ਇੱਥੇ ਟਰੱਕ ਆਪਰੇਟਰਾਂ ਵਾਸਤੇ ਜਿਵੇਂ ਕਸਟਮਰ ਸਰਵਿਸ ਡਿਸਪੈਚਰਾਂ ਨੇ ਆਪਣਾ ਜਿਹੜਾ ਈਮੇਲ ਆ 24 ਆਵਰ ਤੁਸੀਂ ਕਰ ਸਕਦੇ ਹੋ, windsor@freewaygroup.ca। ਅਤੇ ਤੁਹਾਨੂੰ ਪ੍ਰਿੰਟ ਕਰਕੇ ਤੁਹਾਡੇ ਐਂਵਲਪ 'ਚ ਪਾ ਕੇ ਸਾਰੇ ਕਸਟਮ ਪੇਪਰ ਰੈਡੀ ਕਰਕੇ ਦਿੱਤੇ ਜਾਣਗੇ। ਜੇ ਤੁਸੀਂ ਫੈਕਸ ਕਰਨਾ, ਫੈਕਸ ਤਾਂ ਇਹ ਅੱਜ ਕੱਲ੍ਹ ਕੋਈ ਯੂਜ਼ ਨਹੀਂ ਕਰਦਾ, ਫੈਕਸ ਕਰ ਸਕਦੇ ਹੋ 5197373200। ਸੋ ਅਸੀਂ ਤੁਹਾਡੇ ਵਾਸਤੇ ਵੀ ਸਕਰੀਨ ਦੇ ਉੱਪਰ ਨੰਬਰ ਪਾ ਦੇਵਾਂਗੇ। ਫੈਕਸ ਕਰਨਾ ਹੋਵੇ, ਈਮੇਲ ਕਰਨੀ ਹੋਵੇ, ਐਡਰੈਸ ਵੀ ਪਾ ਦੇਵਾਂਗੇ। ਜ਼ਰੂਰ ਸਾਡੇ ਨਾਲ ਕਦੇ ਵੀ ਸੰਪਰਕ ਕਰ ਲਿਓ। ਕਿਸੇ ਵੀ ਬਿਜ਼ਨਸ ਭੈਣ ਭਰਾ ਦਾ ਨੰਬਰ ਚਾਹੀਦਾ ਹੁੰਦਾ, ਅਸੀਂ ਸਪੋਰਟ ਕਰਨ ਦੀ ਕੋਸ਼ਿਸ਼ ਕਰੀਦੀ ਆ। ਜ਼ਰੂਰ 24 ਘੰਟੇ ਖੁੱਲ੍ਹਾ ਰਹਿੰਦਾ। ਹਾਈਵੇ ਤੋਂ ਕਿੱਡੀ ਦੂਰ ਆ ਇਹ? 14 ਨੰਬਰ ਐਗਜ਼ਿਟ ਕੱਢ ਕੇ ਤੁਸੀਂ ਵਾਕਰ ਡਰਾਈਵ 'ਤੇ 5470 ਹਾਈਵੇ 3 ਅਤੇ ਵਾਕਰ ਰੋਡ ਦੇ ਕਾਰਨਰ 'ਤੇ ਪੈਂਦਾ ਇਹ। ਅਤੇ ਤੁਸੀਂ ਇੱਥੇ ਸ਼ਾਵਰ ਵੀ, ਜਦੋਂ ਵੀ ਵਾਈਫਾਈ, ਇੰਟਰਨੈਟ, ਸ਼ਾਵਰ, ਫੈਕਸ, ਈਮੇਲ, ਸਾਰੀ ਸਰਵਿਸਿਜ਼ ਪ੍ਰੋਵਾਈਡ ਕੀਤੀ ਜਾਂਦੀ ਹੈ ਐਟ ਨੋ ਕਾਸਟ। ਅਤੇ ਹੋਰ ਜਿੰਨੀ ਵੀ ਆਪਣਾ ਕਾਫੀ ਵਗੈਰਾ ਹੋਰ ਹੈਗਾ, ਅਸੀਂ ਇੱਥੇ ਫੂਡ ਦੀ ਵੀ ਵੱਡੀ ਚੇਨ ਲੈ ਕੇ ਆ ਰਹੇ ਹਾਂ ਜਲਦੀ ਇੱਕ। ਅਤੇ ਫੂਡ ਦੀ ਵੀ ਇੱਥੇ ਬਹੁਤ ਲਾਰਜ ਅਮਾਊਂਟ ਵਿੱਚ ਸਪਲਾਈ ਹੋਊਗੀ ਜਦੋਂ ਕੋਈ ਵੱਡੀ ਚੇਨ। ਅਸੀਂ ਅਤੇ ਵੀ ਆਰ ਵਰਕਿੰਗ ਔਨ ਸੈਵਰਲ ਚੇਨਸ ਰਾਈਟ ਨਾਓ। ਵੀ ਆਰ ਜਲਦੀ ਅਸੀਂ ਸ਼ੁਰੂ ਕਰ ਰਹੇ ਹਾਂ ਇੱਥੇ ਫੂਡ ਦੀ ਚੇਨ, ਰਾਈਟ। ਅਤੇ ਤੁਸੀਂ ਕਿਹਾ ਤੁਸੀਂ ਖੁਦ ਟਰੱਕ ਚਲਾਇਆ ਲਾਹੀ, ਲੱਗਦਾ ਜਿਹੜੀਆਂ ਤੁਹਾਨੂੰ ਚੀਜ਼ਾਂ ਦੀ ਲੋੜ ਸੀਗੀ ਉਸ ਵੇਲੇ ਕਹਿੰਦੇ ਸੀ ਆਹ ਨਹੀਂ ਹੈਗਾ, ਆਹ ਨਹੀਂ ਹੈਗਾ, ਉਹ ਪਹੁੰਚ ਜਾਵੇਗਾ ਜ਼ਰੂਰ। ਉਹ ਇੱਥੇ ਹਰ ਚੀਜ਼ ਪ੍ਰੋਵਾਈਡ ਕੀਤੀ ਜਾਊਗੀ। ਫਲਾਈਂਗ ਦੇ ਇਹ ਹੈਗੀ ਆ ਲਾਰਜੈਸਟ ਨਾਰਥ ਅਮਰੀਕਾ ਦੀ ਟਰੱਕ ਸਟਾਪ ਚੇਨ ਆ। ਓਵਰ 1000 ਟਰੱਕ ਸਟਾਪ ਆ ਇਹਨਾਂ ਕੋਲ ਜਿਹੜੇ ਹੈਗੇ ਆ ਨਾਰਥ ਅਮਰੀਕਾ 'ਚ ਹੈਗੇ ਆ। ਕੈਨੇਡਾ ਦੇ ਵਿੱਚ ਵੀ ਇਹ 59 ਟਰੱਕ ਸਟਾਪ ਇਹਨਾਂ ਦੇ ਆਲਰੇਡੀ ਹੈਗੇ ਸੀ। ਆਪਾਂ 60th ਇੱਥੇ ਹੁਣ ਓਪਨ ਕੀਤਾ ਹੋਰ। ਅਤੇ ਜੇ ਕਿਸੇ ਨੂੰ ਜਿਹੜਾ ਆਪਾਂ ਐਜ਼ ਏ ਫਲਾਈਂਗ ਜੇ ਡੀਲਰ, ਤੁਸੀਂ ਥੋੜ੍ਹੀ ਫਲਾਈਂਗ ਦੇ ਨਾਲ ਅਸੀਂ ਡਾਇਰੈਕਟ ਡੀਲ ਕਰਵਾ ਕੇ ਜੋ ਵੀ ਤੁਹਾਨੂੰ ਬੈਸਟ ਡੀਲ ਤੁਹਾਨੂੰ ਮਿਲੂਗੀ ਫਿਊਲ ਦੀ ਇੱਥੇ। ਅਤੇ ਹਰ ਸਰਵਿਸ ਪ੍ਰੋਵਾਈਡ ਕੀਤੀ ਜੋ ਜਿੰਨੀਆਂ ਕਿ ਫਲਾਈਂਗ ਜਿਹੜੀਆਂ
ਅਪਰੂਵਡ ਸ਼ਾਪਸ ਆ, ਟੋਇੰਗ ਕੰਪਨੀਜ਼ ਦੀਆਂ ਸਾਰੀ ਤੁਹਾਨੂੰ ਸਰਵਿਸ ਜਿਹੜੀ ਤੁਹਾਨੂੰ ਨਾਰਥ ਅਮਰੀਕਾ ਜਿੱਥੇ ਵੀ ਤੁਹਾਨੂੰ ਇਸ਼ੂ ਹੋਊਗਾ ਉਹਦੇ ਵਿੱਚ ਤੁਹਾਨੂੰ ਐਡ ਕਰਕੇ ਪ੍ਰੋਵਾਈਡ ਕੀਤੀ ਜਾਊਗੀ। ਰੱਬ ਨਾ ਕਰੇ ਕਈ ਵਾਰੀ ਆ ਜਾਂਦੀ ਹੈ ਮੁਸ਼ਕਿਲ, ਕਈ ਵਾਰੀ ਮਕੈਨੀਕਲ ਪ੍ਰੋਬਲਮ ਆ ਜਾਂਦੀ ਹੈ, ਫਿਰ ਵੀ ਕਾਲ ਕਰਕੇ ਸਾਰੀ ਇਨਫੋਰਮੇਸ਼ਨ ਲੈ ਸਕਦੇ ਆ। ਹਾਂਜੀ ਹਾਂਜੀ, ਕੋਈ ਵੀ ਇਨਫੋਰਮੇਸ਼ਨ ਚਾਹੀਦੀ ਆ, ਬਾਕੀ ਵੀ ਫਲਾਈਂਗ ਦੀਆਂ ਲੋਕੇਸ਼ਨਾਂ ਬਾਰੇ ਸਾਡੀ ਜਿਹੜੀ ਟੀਮ ਆਲ ਦਾ ਟਾਈਮ ਤੁਹਾਨੂੰ ਸਰਵਿਸ ਪ੍ਰੋਵਾਈਡ ਕਰੂਗੀ। ਅਸੀਂ ਜਿਹੜਾ ਹੈੱਡਕੁਆਟਰ ਹੈ ਇਹਦਾ ਬਰੈਂਪਟਨ ਦੇ ਵਿੱਚ ਬਣਾਇਆ ਹੈਗਾ, 110 ਗਲਿਡਨ ਰੋਡ ਦੇ ਉੱਤੇ ਬਣਾਇਆ, ਗੁਰਦੁਆਰਾ ਸਾਹਿਬ ਦੀ ਰੋਡ ਦੇ ਉੱਤੇ, ਡਿਕਸੀ ਐਂਡ ਵੈਸਟ ਡਰਾਈਵ ਦੇ ਏਰੀਆ ਦੇ ਵਿੱਚ 110 ਗਲਿਡਨ ਰੋਡ ਫਰੰਟ ਆਫਿਸ ਜਿਹੜਾ ਹੈਗਾ ਹੈੱਡਕੁਆਟਰ ਜਿਹੜਾ ਬਣਾਇਆ ਫਰੀਵੇ ਫਿਊਲ ਦਾ ਆਪਾਂ ਉੱਥੇ ਬਣਾਇਆ। ਤੁਸੀਂ ਐਨੀ ਟਾਈਮ ਉੱਥੇ ਮੈਨੂੰ ਫੋਨ ਕਰ ਸਕਦੇ ਹੋ, ਸਾਡੀ ਉੱਥੇ ਪੂਰੀ ਟੀਮ ਹੁੰਦੀ ਆ, ਫਲਾਈਂਗ ਦੇ ਰੈਪਰੈਜ਼ੈਂਟੇਟਿਵ ਉੱਥੇ ਵਿਜ਼ਿਟ ਕਰਦੇ ਆ, ਹੋਰ ਰੈਪਰੈਜ਼ੈਂਟੇਟਿਵ ਵਿਜ਼ਿਟ ਕਰਦੇ ਆ ਸਾਰੇ। ਅੱਜ ਇੱਕ ਹੋਰ ਆਪਾਂ ਕਮਿਊਨਿਟੀ ਜਿਹੜੀ ਆਪਣੀ ਟਰਾਂਸਪੋਰਟ ਕਮਿਊਨਿਟੀ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਕਿਉਂਕਿ ਇੱਥੇ ਨਵਾਂ ਹਸਪਤਾਲ ਬਣ ਰਿਹਾ ਵਿੰਡਜ਼ਰ ਹਸਪੀਟਲ ਫਾਊਂਡੇਸ਼ਨਸ, ਉਹਨਾਂ ਦੇ ਵੀ ਪ੍ਰੈਜ਼ੀਡੈਂਟ ਸਾਹਿਬ ਆ ਰਹੇ ਆ ਇੱਥੇ, ਅਤੇ ਵਿੰਡਜ਼ਰ ਨੇ ਸਾਡੀ ਕਮਿਊਨਿਟੀ ਨੂੰ ਬਹੁਤ ਸਪੋਰਟ ਕੀਤਾ, ਸਪੈਸ਼ਲੀ ਟਰਾਂਸਪੋਰਟ ਇੰਡਸਟਰੀ, ਕਿਉਂਕਿ ਆਪਾਂ ਇੱਥੋਂ ਦੇ ਨਿਕਲਦੇ ਹਾਂ ਰੋਜ਼, ਟਰੱਕ ਆਪਰੇਟਰ ਇੱਥੋਂ ਨਿਕਲਦੇ ਆ। ਅਤੇ ਅਸੀਂ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਵੀ ਵੱਧ ਚੜ੍ਹ ਕੇ ਜੇ ਆਪਣੀ ਕਮਿਊਨਿਟੀ ਸਪੋਰਟ ਕਰ ਸਕਦੀ ਹੈ ਵਿੰਡਜ਼ਰ ਹਸਪੀਟਲ ਨੂੰ, ਅਸੀਂ ਤਾਂ ਆਪਣੇ ਵੱਲੋਂ ਜੋ ਵੀ ਸਪੋਰਟ ਕਰ ਰਹੇ ਹਾਂ ਅਸੀਂ ਤਾਂ ਕਰਾਂਗੇ ਰਾਈਟ। ਪਰ ਮੈਨੂੰ ਪਤਾ ਲੱਗ ਰਿਹਾ ਸਪੋਰਟ ਕਰਨੀ ਚਾਹੀਦੀ ਆ ਜਿੱਥੇ ਵੀ ਲੋੜ ਪੈਂਦੀ ਹੈ, ਸਪੈਸ਼ਲੀ ਹਸਪਤਾਲ ਵਾਸਤੇ। ਹਸਪਤਾਲ ਜਿਹੜਾ ਹੈਗਾ ਉਹ ਤਾਂ ਕਾਫੀ ਵੱਡੀ ਸਪੋਰਟ ਕੀਤੀ ਆ, ਆਪਾਂ ਬਾਅਦ ਵਿੱਚ ਦੱਸ ਦੇਵਾਂਗੇ ਜ਼ਰੂਰ। ਉਹਨਾਂ ਦੀ ਵੀ ਸਪੋਰਟ ਕਰਨ ਦੀ ਬੜੀ ਲੋੜ ਹੁੰਦੀ ਆ। ਤੁਸੀਂ ਜਿਹੜਾ ਵੀ ਕੰਮ ਕੀਤਾ ਬੜੀਆਂ ਤਰੱਕੀਆਂ ਵਿੱਚ ਲੈ ਗਏ ਆ, ਇੱਕ ਖੁੱਲ੍ਹ ਗਿਆ ਦੂਸਰਾ ਵੀ ਆ ਰਿਹਾ। ਆਪਾਂ ਵੀ ਆਰ ਵਰਕਿੰਗ ਔਨ ਲੋਟ ਆਫ ਲੋਕੇਸ਼ਨਸ, ਅਤੇ ਸਾਡੇ ਕੋਲ ਇੱਥੇ ਸਪੈਸ਼ਲ ਗੈਸਟ ਆਏ ਆ, ਜਿਵੇਂ ਫਲਾਈਂਗ ਦੀ ਟੀਮ ਆ, ਸ਼ੈਲ ਦੀ ਟੀਮ ਆ, ਜਿਹੜੀ ਸਿਟੀ ਆਫ ਟਕਮਸੀ ਦੀ ਵੀ ਮਿਸਟਰ ਮੇਅਰ ਵੀ ਆ ਰਹੇ ਆ, ਪਲੱਸ ਸਾਡੇ ਕੋਲ ਮਾਈਕ ਬਲਾਰਡ US ਤੋਂ ਲਾਰਜੈਸਟ ਕੰਸਟਰਕਸ਼ਨ ਕੰਪਨੀ ਜਿਹਨੇ ਓਵਰ 1000 ਬਿਲਡ ਕੀਤੀਆਂ, ਸਪੈਸ਼ਲੀ ਦੇਰ ਐਕਸਪਰਟ ਇਨ ਬਿਲਡਿੰਗ ਏ ਟਰੱਕ ਸਟਾਪਸ ਐਂਡ ਟਰੱਕ ਵਾਸ਼ਿਸ, ਉਹ ਵੀ ਇੱਥੇ ਆਏ ਆ। ਅਤੇ ਅਸੀਂ ਵੀ ਆਰ ਵਰਕਿੰਗ ਔਨ ਲੋਟ ਆਫ ਲੋਕੇਸ਼ਨਸ। ਆਈ ਥਿੰਕ ਬਾਈ ਐਂਡ ਆਫ ਨੈਕਸਟ ਈਅਰ ਵੀ ਵਿਲ ਹੈਵ ਸੈਵਰਲ ਲੋਕੇਸ਼ਨਸ ਓਪਨਡ, ਐਂਡ ਜਿਹੜੀਆਂ ਨਵੀਆਂ ਲੋਕੇਸ਼ਨਾਂ ਬਣਾ ਰਹੇ ਆ ਉੱਥੇ ਬਹੁਤ ਜ਼ਿਆਦਾ ਧਿਆਨ ਰੱਖਿਆ ਜਾਏਗਾ ਟਰੱਕ ਆਪਰੇਟਰ ਦੀ ਨੀਡਸ ਦਾ, ਅਤੇ ਉਹਨਾਂ ਦੇ ਫੂਡ ਦਾ, ਅਤੇ ਉਹਨਾਂ ਦੀ ਸਰਵਿਸਿਜ਼ ਦਾ। ਵੀ ਵਿਲ ਹੈਵ ਬੈਸਟ ਟਰੱਕ ਸਟਾਪਸ ਇਨ ਦਾ ਵਰਲਡ। ਵਨ ਸਟਾਪ ਟੀਮ ਇਕੱਠੀ ਕੀਤੀ ਹੋਈ ਲੱਗਦਾ ਆਉਣ ਵਾਲੇ ਦਿਨ ਵਿੱਚ ਜੇ ਕਿਸੇ ਨੇ ਗੈਸ ਸਟੇਸ਼ਨ ਖੋਲ੍ਹਿਆ ਕਹਿਣਾ ਵੀ ਅਭੀ ਨਾਲ ਗੱਲ ਕਰ ਲਓ ਜੀ। ਆਈ ਥਿੰਕ ਜਿਸ ਹਿਸਾਬ ਨਾਲ ਟੀਮ ਇਕੱਠੀ ਕੀਤੀ ਹੋਈ ਲੱਗਦਾ ਵੀ ਅਭੀ ਨਾਲ ਹੀ ਗੱਲ ਕਰ ਲਓ। ਹਾਂਜੀ ਦੈਟਸ ਰਾਈਟ। ਆਪਣੇ ਕੋਲੇ ਬਹੁਤ ਜਿਹੜੀ ਟੀਮ ਆ ਵੈਰੀ ਸਕਿਲਡ ਟੀਮ ਆ ਕੰਸਟਰਕਸ਼ਨ ਦੇ ਵਿੱਚ। ਮੈਂ ਪਿਛਲੇ 10-12 ਸਾਲ ਤੋਂ ਕੰਸਟਰਕਸ਼ਨ ਦੇ ਵਿੱਚ US ਦੇ ਵਿੱਚ ਅਸੀਂ ਬਹੁਤ ਟਰਾਂਸਪੋਰਟ ਕੰਪਨੀਆਂ ਦੇ ਟਰਮੀਨਲ ਬਿਲਡ ਕੀਤੇ ਆ, ਲਾਰਜ ਟਰੱਕਿੰਗ ਕੰਪਨੀਆਂ ਦੇ ਰਾਈਟ, ਜਿਹੜੀਆਂ ਕਿ ਲਾਰਜੈਸਟ ਆ US ਦੇ ਵਿੱਚ। ਇੱਕ ਕੰਪਨੀ ਦੇ ਅਸੀਂ ਰੈਡੀ ਕਰ ਰਹੇ ਹਾਂ, 66,000 ਟਰੱਕ ਓਨ ਕਰਦੀ ਆ ਉਹ ਕੰਪਨੀ, ਉਹਦਾ ਵੀ ਆਪਾਂ ਕਾਫੀ ਕੰਮ ਕਰ ਰਹੇ ਹਾਂ। ਅਤੇ ਕੈਨੇਡਾ ਦੇ ਵਿੱਚ ਵੀ ਜੇ ਤੁਸੀਂ ਕਿਤੇ ਵੀ ਟਰੱਕਿੰਗ ਟਰਮੀਨਲ ਬਣਾਉਣਾ, ਕੰਸਟਰਕਸ਼ਨ ਕਰਨੀ, ਵੀ ਆਰ ਆਲਵੇਜ਼ ਦੇਅਰ। ਸਾਡੇ ਕੋਲ ਇਸ ਵਕਤ ਆਪਾਂ ਪੰਜਾਬੀ ਟਰੱਕਿੰਗ ਕੰਪਨੀਆਂ ਦੇ 3 ਟਰਮੀਨਲ ਮੈਂ ਟੈਕਸਸ ਦੇ ਵਿੱਚ ਬਣਾ ਰਿਹਾ ਇਸ ਵਕਤ। ਲਰੇਡੋ ਟੈਕਸਸ ਦੇ ਵਿੱਚ 2 ਮੇਰੇ ਅੰਡਰ ਕੰਸਟਰਕਸ਼ਨ ਚੱਲ ਰਿਹਾ ਜਿਹੜੇ ਸਟਾਰਟਿੰਗ ਨੈਕਸਟ ਮੰਥ, ਐਂਡ ਕਾਰਨਵਾਲ ਦੇ ਵਿੱਚ ਵੀ ਇੱਕ ਟਰੱਕਿੰਗ ਕੰਪਨੀ ਦਾ ਟਰਮੀਨਲ ਮੈਂ ਬਣਾ ਰਿਹਾ। ਅਤੇ ਗੱਲ ਮੇਰੀ ਸਹੀ ਸੀ, ਸਾਰੇ ਪਾਸੇ ਫੈਲੇ ਹੋਏ ਆ ਆਪਾਂ। ਹਾਂਜੀ। ਫਿਰ ਜੇ ਤੁਸੀਂ ਕਿਸੇ ਨੂੰ ਆਪਣੀ ਜਿਹੜੀ ਵੈਬਸਾਈਟ ਆ ਉੱਥੇ ਰੀਅਲ ਐਸਟੇਟ ਪੇਜ ਆ freewaygroup.ca 'ਤੇ ਤੁਸੀਂ ਜਾਓ, ਰੀਅਲ ਐਸਟੇਟ ਪੇਜ ਆ। ਜੇ ਤੁਹਾਨੂੰ ਕਿਤੇ ਟਰੱਕ ਪਾਰਕਿੰਗ ਚਾਹੀਦੀ ਆ ਜਾਂ ਤੁਹਾਨੂੰ ਕਿਤੇ ਟਰੱਕਿੰਗ ਟਰਮੀਨਲ, ਸਾਡੇ ਲਿੰਕ ਜਿਹੜਾ ਨੈਟਵਰਕ ਆ ਸਾਡੇ ਕੋਲ ਓਵਰ 3000 ਟਰੱਕਿੰਗ ਕੰਪਨੀਆਂ ਨੈਟਵਰਕ ਆ। ਕਿਸੇ ਕੋਲ ਐਕਸਟਰਾ ਪਾਰਕਿੰਗ ਹੁੰਦੀ ਹੈ, ਕਿਸੇ ਕੋਲ ਕੋਈ ਐਕਸਟਰਾ ਚੀਜ਼ ਹੁੰਦੀ ਆ, ਆਪਾਂ ਗਾਂ ਦੀ ਗਾਂ ਉਹਨਾਂ ਦੀ ਇਨਫੋਰਮੇਸ਼ਨ ਪ੍ਰੋਵਾਈਡ ਕਰ ਦਈਦੀ ਹੈ, ਅਤੇ ਵੀ ਆਲਵੇਜ਼ ਦੇਅਰ ਟੂ ਹੈਲਪ ਯੂ ਆਊਟ। ਤੁਹਾਡਾ ਬਹੁਤ ਬਹੁਤ ਧੰਨਵਾਦ। ਰੱਬ ਤੁਹਾਨੂੰ ਰਾਜੀ ਖੁਸ਼ੀ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ ਹੋਏ। ਫਿਰ ਵਧਾਈ ਹੋਵੇ, ਮਿੱਤਰ ਦੋਸਤ ਪਹੁੰਚੇ ਹੋਏ ਹਨ, ਗ੍ਰੈਂਡ ਓਪਨਿੰਗ ਹੋ ਰਹੀ ਹੈਗੀ ਅੱਜ। ਸੋ ਆਪਾਂ ਫਿਰ ਜ਼ਰੂਰ ਆਵਾਂਗੇ, ਗੱਲਾਂ ਬਾਤਾਂ ਕਰਦੇ ਰਹਾਂਗੇ, ਇਸੇ ਤਰ੍ਹਾਂ ਕਮਿਊਨਿਟੀ ਦੀ ਸਪੋਰਟ ਕਰਦੇ ਰਹਾਂਗੇ। ਸੋ ਜੇ ਕਿਸੇ ਨੇ ਕੋਈ ਵੀ ਜਾਣਕਾਰੀ ਲੈਣੀ ਹੋਵੇ, ਅਭੀ ਧਾਲੀਵਾਲ ਜੀ ਦਾ ਨੰਬਰ ਆ ਰਿਹਾ ਸਾਡੇ ਕੋਲ, ਐਨੀ ਟਾਈਮ ਨੰਬਰ ਲੈ ਸਕਦੇ ਹੋ, ਚਾਹੇ ਵਧਾਈਆਂ ਦੇਣੀਆਂ ਹੋਣ, ਚਾਹੇ ਕੋਈ ਗੈਸ ਸਟੇਸ਼ਨ ਖੋਲ੍ਹਣਾ ਹੋਵੇ। ਬਹੁਤ ਬਹੁਤ ਧੰਨਵਾਦ। ਚਾਹੇ ਰੀਅਲ ਸਟੇਟ ਵਿੱਚ ਕੋਈ ਬਿਜ਼ਨਸ ਖਰੀਦਣੀ ਹੋਵੇ, ਕਰ ਸਕਦੇ। ਬਹੁਤ ਬਹੁਤ ਧੰਨਵਾਦ। ਤੰਬਰ ਸਾਹਿਬ ਤੁਹਾਡਾ ਵੀ ਬਹੁਤ ਧੰਨਵਾਦ, ਤੁਹਾਡੀ ਟੀਮ ਦਾ, ਹੋਰ ਸਾਰੇ ਗੈਸਟ ਦਾ। ਇੱਥੇ ਬਹੁਤ ਟਰੱਕਿੰਗ ਕੰਪਨੀਆਂ ਦੇ ਓਨਰਸ ਆਏ, ਉਹਨਾਂ ਦੀ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਸਪੋਰਟ ਕੀਤੀ ਹੈ ਇੱਥੇ ਰਾਈਟ। 400 ਕਿਲੋਮੀਟਰ ਟੋਰਾਂਟੋ ਤੋਂ ਚਲਾਉਣਾ, 400 ਕਿਲੋਮੀਟਰ ਬੈਕ ਐਂਡ ਫੋਰਥ, 800 ਕਿਲੋਮੀਟਰ ਉਹਨਾਂ ਦੇ ਬਿਜ਼ੀ ਸਕੈਜੂਲ ਦੇ ਵਿੱਚ ਉਹਨਾਂ ਨੇ ਟਾਈਮ ਕੱਢਿਆ। ਆਈ ਐਮ ਰੀਅਲੀ ਥੈਂਕਫੁਲ ਟੂ ਦੈਮ। ਤੁਹਾਡੇ ਵਾਸਤੇ ਵੀ ਸਪੈਸ਼ਲੀ, ਤੁਸੀਂ ਕੱਲ੍ਹ ਦੇ ਰੁਕੇ ਹੋਏ ਇੱਥੇ ਆ ਕੇ। ਲੱਗਦਾ ਹੈ ਨਾ ਟਰੱਕਿੰਗ ਕੰਪਨੀ ਨੂੰ ਪਤਾ ਲੱਗਾ ਹੋਵੇ ਜਿਹੜੇ ਰੋਜ਼ ਟਰੱਕ ਚਲਾਉਂਦੇ ਆ ਹਜ਼ਾਰ ਮੀਲ ਵੀ, ਉਹ ਕਿੱਦਾਂ ਫੀਲ ਕਰਦੇ ਹੋਗੇ। ਸੋ ਵਾਈ ਨਾਟ, ਕੰਮ ਕਰਨਾ ਕੋਈ ਵੀ ਹੋਵੇ, ਚਾਹੇ ਤੁਸੀਂ ਇੱਥੇ ਗੈਸ ਸਟੇਸ਼ਨ ਬਿਲਡ ਕਰਨਾ, ਚਾਹੇ ਟਰੱਕ ਚਲਾਉਣਾ, ਕੰਮ ਕੋਈ ਨਹੀਂ ਸੌਖਾ ਹੈਗਾ। ਹਰ ਇੱਕ ਕੰਮ ਔਖਾ ਹੈਗਾ, ਪਰ ਕਈ ਵਾਰੀ ਸੌਖਾ ਹੋ ਜਾਣਾ। ਮਿੱਤਰ ਦੋਸਤ ਰਲ ਕੇ ਸਪੋਰਟ ਕਰਦੇ ਹਨ। ਬਹੁਤ ਬਹੁਤ ਧੰਨਵਾਦ। ਥੈਂਕ ਯੂ ਤੁਹਾਡਾ ਬਹੁਤ ਧੰਨਵਾਦ। Hi, I'm Christina Nacarado from the Windsor Regional Hospital Foundation. And on behalf of all of our staff and our board, we just want to say thank you so much to Shell and Flying J for making this wonderful contribution to our community by supporting the hospital and health care in Windsor and Essex. Welcome to Windsor. Welcome to Essex County. We're so happy to have you here.
ਇੱਕ ਵਾਰੀ ਫਿਰ ਪ੍ਰੋਗਰਾਮ ਦੇ ਵਿੱਚ ਜੀ ਆਇਆਂ ਨੂੰ Ross from Pilot is here. How are you? Doing well, sir. How are you? Let's talk about the Pilot company itself. Yeah, thank you. Yeah, Pilot Company, Knoxville-based in Tennessee. We run about 900 units across North America, and we're really excited to be here today as one of our new additions to the Canadian network. We always like the number one, so 901 here, right? Yes, sir. Yes, sir. Yes. Let's talk about the Flying J. Yeah, so Flying J has entered into a partnership with the Freeway Group. They own and operate this facility, and we put our brand onto the location, and we control, the pricing and the customer interface and attracting the professional drivers. Our goal is to provide a facility within the Canadian network that's consistent with what we do in the U.S. from our brand perspective, and give the professional drivers a really, really solid purchasing and buying experience by the types of facilities we have to offer, the quality of fuel, and a competitive fuel price. When you talk about fuel or talk about insurance, talk about the truck prices these days, fuel is getting very expensive. How do you bring it down? We don't bring it down. It's a function of the worldwide infrastructure that we're suffering with. We just took a time with our CEO yesterday and all of our customers on a town hall and talked about the inventory position in the U.S. is at a 5-year low. So this is a world economy we're facing. The Shell rack that we buy off it here is benchmarked off against the U.S. market. So we can't bring it down. It's going to be a function of the market, supply, demand, geopolitical fundamentals, and all kinds of different variables that drive the price of fuel. And you're here for a grand opening. We're here for the grand opening with the Freeway Group. We said we'd come here and celebrate with customers and meet a lot of customers that we know and meet some we don't, and thank them for their business and the opportunity to serve their needs. Well, thank you for coming. Thank you very much for having us. I'm Giselle Sege. I'm the Director of Philanthropy for Windsor Regional Hospital Foundation. I am absolutely thrilled to be here at the Shell Flying J for the official grand opening. And we are very fortunate at the hospital to have such good community partners as Mr. Avi Dhaliwal is making a contribution of $10,000 for the new hospital, and we are absolutely thrilled and looking forward to Flying J Shell in our community. ਲਓ ਜੀ ਫਲਾਈਂਗ ਜੇ ਤੇ ਸ਼ੈਲ ਦੀ ਗ੍ਰੈਂਡ ਓਪਨਿੰਗ ਤੇ ਪਹੁੰਚੇ ਹੋਏ ਆ ਇੱਥੇ ਟਿਕਮਸ਼ ਦੇ ਵਿੱਚ ਵਿੰਜ਼ਰ ਦੇ ਬਿਲਕੁਲ ਨੇੜੇ ਬਹੁਤ ਸਾਰੇ ਮਿੱਤਰ ਦੋਸਤ ਪਹੁੰਚੇ ਹੋਏ ਹਨ ਜਿਹੜੇ ਫਿਊਲ ਸਪਲਾਈ ਕਰਦੇ ਹਨ ਉਹ ਵੀ ਪਹੁੰਚੇ ਹੋਏ ਹਨ ਕੋਈ ਟੈਕਨੀਕਲ ਡਿਪਾਰਟਮੈਂਟ ਤੋਂ ਪਹੁੰਚਿਆ ਹੋਇਆ ਕੋਈ ਫਾਈਨੈਂਸਿੰਗ ਡਿਪਾਰਟਮੈਂਟ ਤੋਂ ਪਹੁੰਚਿਆ ਹੈ ਕੋਈ ਗ੍ਰੈਂਡ ਓਪਨਿੰਗ ਤੇ ਜਿਨ੍ਹਾਂ ਨੇ ਇਹ ਬਣਾਇਆ ਉਹ ਪਹੁੰਚੇ ਹੋਏ ਹਨ ਫਲਾਈਂਗ ਜੇ ਤੋਂ Jeremy, how are you? Good, how are you? Good. Let's talk about the grand opening here. Yeah, no, we're really excited to have this new Flying J open. We've obviously worked with Freeway Group, and they've been so generous enough to add another location into our network, so we're really happy about that. The amenities here are great, running 2 showers, clean washrooms, obviously very clean truck lanes for the drivers. So we're excited to welcome them here and welcome new drivers into our facility. You've been hearing the drivers for the past 20, 30 years. How long have you been involved into this business? I've been with Flying J for about 7 years, and I primarily handle Eastern Canada in terms of sales into our network. So anybody looking for talk about diesel and servicing the drivers, feel free to reach out to myself, Jeremy Kelly, and we can help service and get the drivers into Flying J. Well, thank you for coming by. Thank you very much. Appreciate it. ਦੇ ਸਾਰਾ ਪਿੰਡ ਮਿੱਤਰਾਂ ਦਾ ਸਾਰਾ ਪਿੰਡ ਟਰਾਂਸਪੋਰਟੀਆਂ ਦੇ ਮਿੱਤਰ ਵੀ ਇੱਥੇ ਪਹੁੰਚੇ ਹੋਏ ਹਨ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਭਾਈ ਸਤਿ ਸ਼੍ਰੀ ਅਕਾਲ ਕੀ ਹਾਲ ਚਾਲ ਠੀਕ ਠਾਕ ਕਿਰਪਾ ਤੁਸੀਂ ਪਹੁੰਚੇ ਹੋ ਗ੍ਰੈਂਡ ਓਪਨਿੰਗ ਦੇ ਅਵੀ ਧਾਲੀਵਾਲ ਦੇ ਗੈਸ ਸਟੇਸ਼ਨ ਦੇ ਕੀ ਕਹਿਣਾ ਚਾਹੁੰਦੇ ਹੋ ਹਾਂਜੀ ਇਹ ਫਲਾਈਂਗ ਜੇ ਦਾ ਇਹਨਾਂ ਨੇ ਗੈਸ ਸਟੇਸ਼ਨ ਲਿਆ ਸਭ ਤੋਂ ਪਹਿਲਾਂ ਤਾਂ ਅਵੀ ਨੂੰ ਬਹੁਤ ਬਹੁਤ ਮੁਬਾਰਕਾਂ ਮਾਲਕ ਇਹਦਾ ਵਧੀਆ ਕੰਮ ਚਲਾਵੇ ਤੇ ਬਾਕੀ ਉਹਦਾ ਵੀ ਇਹਦਾ ਬ੍ਰਾਂਡ ਵਧੀਆ ਆ ਫਲਾਈਂਗ ਜੇ ਦਾ ਜਿੱਦਾਂ ਆਪਾਂ ਪਹਿਲਾਂ ਵੀ ਇਹਨਾਂ ਤੋਂ ਤੇਲ ਭਰਾਉਂਦੇ ਰਹੇ ਆ ਪਰ ਇਹਨਾਂ ਦੇ ਵਾਸ਼ਰੂਮ ਬਾਕੀ ਫੈਸਿਲਿਟੀ ਵਧੀਆ ਆ ਗੁੱਡ ਆ ਨਾਈਸ ਤੁਸੀਂ ਖੁਦ ਟਰਾਂਸਪੋਰਟ ਦੀ ਕੰਪਨੀ ਚੱਲਣਾ ਕਾਫੀ ਲੰਬੇ ਸਮੇਂ ਤੋਂ ਖੁਦ ਜਾਣਦੇ ਹੋ ਟਰੱਕਾਂ ਨੂੰ ਕੀ ਚਾਹੀਦਾ ਡਰਾਈਵਰਾਂ ਨੂੰ ਕੀ ਚਾਹੀਦਾ ਫੈਸਿਲਿਟੀ ਵਿੱਚ ਮਿਲ ਰਿਹਾ ਹਾਂਜੀ ਇਹ ਕਹਿੰਦਾ ਸੀ ਮੈਨੂੰ ਦੱਸਦਾ ਸੀ ਵੀ ਕੁਛ ਇਹਨਾਂ ਐਕਸਟਰਾ ਚੀਜ਼ਾਂ ਕੀਤੀਆਂ ਜਾਂ ਇੱਥੋਂ ਪੇਪਰ ਚੱਕ ਸਕਦੇ ਆ ਕੁਛ ਇੱਦਾਂ ਸਮਥਿੰਗ ਕਹਿੰਦਾ ਸੀ ਸੋ ਜੋ ਕੁਛ ਡਰਾਈਵਰ ਨੂੰ ਚਾਹੀਦਾ ਜੋ ਕੁਛ ਟਰਾਂਸਪੋਰਟ ਦੀ ਕੰਪਨੀ ਚਾਹੀਦਾ ਇੱਥੋਂ ਮਿਲ ਜਾਂਦਾ ਪੇਪਰ ਵਰਕ ਮਿਲ ਜਾਂਦਾ ਖੁਦ ਟਰੱਕ ਚਲਾਉਂਦੇ ਰਹੇ ਆ ਸੋ ਜੋ ਇਹਨੂੰ ਲੋੜ ਸੀ ਉਹ ਪ੍ਰੋਵਾਈਡ ਕਰ ਦਿੱਤੀ ਹੈ ਭਾਈ ਸਤਿ ਸ਼੍ਰੀ ਅਕਾਲ ਕੀ ਹਾਲ ਚਾਲ ਬਹੁਤ ਚੜ੍ਹਦੀ ਕਲਾ ਠੀਕ ਠਾਕ ਬਹੁਤ ਵਧੀਆ ਜੀ ਤੁਸੀਂ ਸੁਣਾਓ ਬਸ ਠੀਕ ਠਾਕ ਵਧਾਈ ਦੇਣਾ ਚਾਹੁੰਦੇ ਹੋ ਅਵੀ ਨੂੰ ਹਾਂਜੀ ਅਵੀ ਨੂੰ ਤੇ ਸਾਡੇ ਭੁੱਲਰ ਬਾਈ ਨੂੰ ਬਹੁਤ ਵਧਾਈਆਂ ਤੇ ਪ੍ਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਸਾਡੇ ਭਰਾਵਾਂ ਨੂੰ ਤੇ ਇਟਸ ਰੀਅਲੀ ਵੀ ਵੈਰੀ ਗੁੱਡ ਓਕੇਸ਼ਨ ਆ ਸਾਡਾ ਵੀ ਅਸੀਂ ਸਾਰੇ ਭਰਾ ਯਾਰ ਦੋਸਤ ਇਕੱਠੇ ਹੋਏ ਆ ਤੇ ਇਹਨੂੰ ਆ ਕੇ ਹੌਸਲਾ ਵਜੇ ਦੇ ਰਹੇ ਆ ਤੇ ਇੱਕ ਲੋਕੇਸ਼ਨ ਪਹਿਲੀ ਖੋਲੀ ਆ ਤੇ ਆਪਾਂ ਇੱਕ ਨਾਲ ਹੀ ਹੁਣੀ ਹੋਰ ਖੋਲ ਰਹੇ ਆਪਾਂ
401 ਜਦੋਂ ਮੌਂਟਰੀਅਲ ਨੂੰ ਜਾਂਦੇ ਆ ਨਾ ਰਾਹ 'ਚ ਆਪਣਾ ਲੈ ਹੋਏ ਪ੍ਰੋਪਰਟੀ ਤੇ ਉਹਦਾ ਵੀ ਅਸੀਂ ਫਲਾਈਂਗ ਜੇ ਚੇਂਜ ਕਰ ਦੇਣਾ, ਉਹਦਾ ਬ੍ਰਾਂਡ ਵੀ ਉਹੀ ਚੇਂਜ ਕਰਨਾ। ਤੁਹਾਨੂੰ ਕਿੰਨਾ ਚਿਰ ਹੋ ਗਿਆ ਕੈਨੇਡਾ ਵਿੱਚ? ਮੈਨੂੰ ਹੋ ਗਏ ਜੀ ਘੱਟੋ ਘੱਟ 28 ਸਾਲ ਹੋ ਗਏ ਕੈਨੇਡਾ 'ਚ ਰਹਿੰਦੇ ਨੇ। 28 ਸਾਲ ਹੋ ਗਏ, 40 ਕੁ ਮਹੀਨੇ ਹੋਏ। ਕਿੰਨੀ ਵਧੀਆ ਕੰਟਰੀ ਹੈ। ਮੈਂ ਕਿਹਾ ਜੀ। ਜੋ ਕੁਝ ਕਰਨਾ ਚਾਹੁੰਦੇ ਹੋ ਕਰ ਸਕਦੇ, ਜੋ ਕੁਝ ਬਣਨਾ ਚਾਹੁੰਦੇ ਹੋ ਬਣ ਸਕਦੇ ਹੋ। ਮਿਹਨਤ ਕਰੋ, ਮਿਹਨਤ ਦਾ ਫਲ ਮਿਲਦਾ। ਰਾਤ ਦਿਨ ਮਿਹਨਤ ਕਰਕੇ ਜਿੱਥੇ ਸਰਕਾਰ ਤੁਹਾਨੂੰ ਡੁੱਬਣ ਨਹੀਂ ਦਿੰਦੀ, ਬਚਾਉਂਦੀ ਹੈ ਸਦਾ ਵੀ ਜਦੋਂ ਲੋੜ ਪੈਂਦੀ ਆ, ਉੱਥੇ ਮਿਹਨਤ ਕਰਕੇ ਇੱਦਾਂ ਦੇ ਵੱਡੇ ਵੱਡੇ ਗੈਸ ਸਟੇਸ਼ਨ ਵੀ ਖੋਲ੍ਹਣ ਲੱਗ ਪਏ। ਇਹ ਤਾਂ ਜੀ ਇਹ ਉਹ ਕੰਟਰੀ ਆ ਜਿੱਥੇ ਵੀ ਕਿਸੇ ਵੀ ਬੰਦੇ ਦਾ ਕੋਈ ਵੀ ਡਰੀਮ ਆ ਉਹ ਪੂਰਾ ਹੁੰਦਾ ਵਾ, ਪਰ ਉਹ ਸੱਚੇ ਮਨ ਤਨ ਨਾਲ ਲਾ ਕੇ ਸੱਚੇ ਦਿਲੋਂ ਤੇ ਆਪਣਾ ਵੀ ਮਤਲਬ ਗਲਤ ਕੰਮ ਨਾ ਕਰੇ, ਸਹੀ ਕੰਮਾਂ ਦੇ ਚਾਹ ਰਾਹ ਤੇ ਚੱਲਦਾ ਹੋਇਆ ਉਹ ਜੋ ਸਾਰਾ ਕੁਝ ਪ੍ਰਾਪਤ ਕਰ ਸਕਦਾ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ ਚੰਡੀਗੜ੍ਹ ਤੋਂ ਆਇਆ। ਦਾਖਾ ਮੇਰਾ ਫਰੈਂਡ ਹੈ, ਅਸੀਂ ਇਕੱਠੇ ਹੀ ਲਾਅ ਕਰੀ ਸੀ ਜੀ। ਤੇ ਮੈਨੂੰ ਉਰੇ ਆ ਕੇ ਸਾਡਾ ਕਾਮਨ ਫਰੈਂਡ ਮਿਸਟਰ ਭੁੱਲਰ ਹੈ ਜਿਨ੍ਹਾਂ ਨੇ ਇਹ ਪੰਪ ਗੈਸ ਸਟੇਸ਼ਨ ਲਾਇਆ। ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਸਾਡੇ ਨਾਲ ਇਹ ਲਾਅ ਕਰਦੇ ਸੀ, ਪੰਜਾਬ ਯੂਨੀਵਰਸਿਟੀ 'ਚ ਅਸੀਂ ਇਕੱਠੇ ਸੀ। ਪੀਏ 90s ਅਰਲੀ 90s 'ਚ ਉਰੇ ਆ ਗਏ ਔਰ ਇਹਨਾਂ ਨੇ ਜੋ ਉਰੇ ਤਰੱਕੀ ਕਰੀ ਹੈ ਔਰ ਉਰੇ ਦੀਆਂ ਗਵਰਨਮੈਂਟਸ ਜਿਹੜੀਆਂ ਇਹਨਾਂ ਨੂੰ ਹਾਰਡ ਵਰਕ ਨੂੰ ਇੰਨਾ ਐਪਰੀਸ਼ੀਏਟ ਕਰਦੀਆਂ। ਬਹੁਤ ਖੁਸ਼ੀ ਹੋਈ ਕਿ ਈਵਨ ਅਸੀਂ ਇੰਡੀਆ 'ਚ ਰਹਿੰਦੇ ਹਾਂ, ਉੱਥੇ ਦੇ ਓਰੀਜਨਲ ਸਿਟੀਜ਼ਨ ਆ, ਉੱਥੇ ਇੱਦਾਂ ਦੇ ਨਾ ਤਾਂ ਐਪਰੀਸੀਏਸ਼ਨ ਕਰੀ ਜਾਂਦੀ ਹੈ, ਨਾ ਕੋਈ ਇੱਦਾਂ ਦਾ ਬੰਦੇ ਨੂੰ ਅਪਰਚੁਨਿਟੀਜ਼ ਮਿਲਦੀਆਂ। ਐਂਡ ਆਈ ਫੀਲ ਵੈਰੀ ਗੁੱਡ ਕਿ ਫੋਰਨ ਲੈਂਡ ਦੇ ਵਿੱਚ ਦੇਰ ਇਜ਼ ਟੋਟਲ ਲਿਬਰਟੀ ਟੂ ਦ ਪੀਪਲ ਟੂ ਰਾਈਜ਼ ਇਨ ਲਾਈਫ। ਯਾਰ ਤੁਸੀਂ ਲਾ ਕੀਤਾ, ਲਾ ਦੀ ਡਿਗਰੀ ਕੀਤੀ ਆ, ਮਿੱਤਰ ਦੋਸਤ ਦੇ ਸੱਦੇ ਦੇ ਤੇ ਇੱਥੇ ਪਹੁੰਚੇ ਹੋ। ਸੋ ਘੁੰਮਿਆ ਫਿਰਿਆ ਕਿ ਹਜੇ ਪਹਿਲੇ ਗੈਸ ਸਟੇਸ਼ਨ 'ਤੇ ਪਹੁੰਚੇ ਆ? ਮੈਂ ਘੁੰਮਿਆ ਫਿਰਿਆ ਕਈ ਜਗ੍ਹਾ, ਨਿਆਗਰਾ ਫਾਲਸ ਗਏ ਅਸੀਂ ਤੇ ਬੈਰੀ ਬੀਚ ਗਏ, ਬੜਾ ਅੱਛਾ ਲੱਗਿਆ। ਪੀਪਲ ਆਰ ਸੋ ਨਾਈਸ, ਕਲੀਨਲੀਨੈਸ ਦੇਖ ਕੇ, ਡਿਵੈਲਪਮੈਂਟ ਦੇਖ ਕੇ ਰੂਹ ਖੁਸ਼ ਹੁੰਦੀ ਹੈ ਜੀ। ਬਹੁਤ ਸਾਰੇ ਬੱਚੇ ਪੰਜਾਬ ਤੋਂ ਇੱਥੇ ਪਹੁੰਚ ਰਹੇ ਹਨ ਆਪਣੀ ਤਰੱਕੀ ਦੇ ਲਈ, ਆਪਣਾ ਘਰ ਵਸਾਉਣ ਦੇ ਲਈ, ਕਿਉਂਕਿ ਉੱਥੇ ਜੇ ਦੇਖਿਆ ਜਾਵੇ ਸਰਕਾਰਾਂ ਨੇ ਜੋ ਕੁਝ ਕਰਨਾ ਸੀਗਾ ਨਹੀਂ ਕੀਤਾ। ਇੱਥੇ ਪਹੁੰਚ ਰਹੇ ਹਾਂ, ਤੁਸੀਂ ਖੁਦ ਦੇਖਦੇ ਹੋ, ਤੁਹਾਡੇ ਮਿੱਤਰ ਦੋਸਤ ਪੜ੍ਹ ਲਿਖ ਕੇ ਮਿਹਨਤ ਕਰਕੇ ਤਰੱਕੀ ਕਰਕੇ ਤੇ ਐਡੇ ਵੱਡੇ ਗੈਸ ਸਟੇਸ਼ਨ ਖੋਲ੍ਹਣ ਲੱਗੇ ਹੋਏ ਹਨ। ਇਹਦੇ 'ਚ ਮੈਂ ਐਡ ਕਰੂੰਗਾ ਕਿ ਮੇਰੀ ਛੋਟੀ ਬੇਟੀ ਨੇ ਵੀ ਲਾਅ ਕਰੀ ਹੈ ਲਾਸਟ ਈਅਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ, ਬਟ ਸ਼ੀ ਡਿਸਾਈਡਡ ਦੈਟ ਆਈ ਵਿਲ ਬਿਕਮ ਸੋਲਿਸਿਟਰ ਇਨ ਕੈਨੇਡਾ। ਸ਼ੀ ਹੈਜ਼ ਕਮ ਵਿਦ ਮੀ ਟੂ ਕੈਨੇਡਾ ਤੇ ਉਹਨੇ NCA ਦੇ ਪੇਪਰ ਵੀ ਦਿੱਤੇ ਹੈ ਤੇ ਉਹ ਕੈਨੇਡੀਅਨ ਲਾਅ ਹੀ ਉਹਨੇ ਪ੍ਰੈਕਟਿਸ ਕਰਨੀ ਹੈ। ਇਟ ਇਜ਼ ਓਨਲੀ ਹਰ ਓਨ ਡਿਸੀਜ਼ਨ ਐਂਡ ਆਈ ਐਮ ਵੈਰੀ ਹੈਪੀ ਵਿਦ ਹਰ ਡਿਸੀਜ਼ਨ ਕਿ ਉਹਨੇ ਇੰਨਾ ਬੋਲਡ ਸਟੈਪ ਲਿਆ। ਐਂਡ ਬੱਚੇ ਅੱਜ ਕੱਲ੍ਹ ਦੇ ਕਿੰਨੇ ਵਾਈਜ਼ ਹੈ ਕਿ ਆਪਣਾ ਆਪ ਖੁਦ ਡਿਸੀਜ਼ਨ ਲੈ ਕੇ ਉਹਨੇ ਉਰੇ ਆ ਕੇ ਆਪਣਾ ਕੈਰੀਅਰ ਚੂਜ਼ ਕਰ ਰਹੀ ਹੈ। ਐਂਡ ਆਈ ਵਿਸ਼ ਹਰ ਆਲਸੋ ਆਲ ਦ ਬੈਸਟ। ਵੀ ਵਿਸ਼ ਹਰ ਆਲ ਦ ਬੈਸਟ, ਵੀ ਵਿਸ਼ ਯੂ ਆਲ ਦ ਬੈਸਟ। ਬੱਚਿਆਂ ਨੇ ਤੁਸੀਂ ਪੜ੍ਹਾਇਆ ਲਿਖਾਇਆ, ਮਿਹਨਤ ਕੀਤੀ, ਇੱਥੇ ਆ ਕੇ ਵਧੀਆ ਡਿਸੀਜਨ ਲੈ ਰਹੇ ਹਨ। ਸੋ ਕੈਨੇਡਾ ਕੰਟਰੀ ਐਸੀ ਹੈਗੀ ਆ, ਜਦੋਂ ਮੈਂ ਪਹਿਲਾਂ ਦੱਸ ਕੇ ਹਰਿਆ, ਤੁਸੀਂ ਹੀ ਸੰਭਾਲਣਾ ਇਹਨੂੰ, ਤੁਸੀਂ ਗਾਹਾਂ ਸਾਫ਼ ਸੁਥਰਾ ਰੱਖਣਾ। ਇਹ ਤੁਹਾਡੇ ਤੇ ਬੱਚਿਆਂ 'ਤੇ ਛੱਡ ਦਿੰਦੇ ਆ। ਹੁਣ ਆਪਾਂ ਤਾਂ ਬਜ਼ੁਰਗ ਹੋਣ ਲੱਗ ਪਏ ਆ, ਪਰ ਮੈਨੂੰ ਹੋ ਗਿਆ ਇੱਥੇ 40 ਸਾਲ ਆਇਆ ਨੂੰ। ਇੱਥੇ ਕਿਸੇ ਨੂੰ ਭੁੱਖਾ ਨਹੀਂ ਜਾਣ ਦਿੰਦੇ, ਭੁੱਖਾ ਨਹੀਂ ਸੌਣ ਦਿੰਦੇ। ਬਾਕੀ ਕਈਆਂ ਦੀ ਮਰਜ਼ੀ ਹੁੰਦੀ, ਉਹਨੇ ਰਹਿਣਾ ਹੀ ਸੜਕਾਂ 'ਤੇ ਹੁੰਦਾ ਆ, ਪਰ ਜਦੋਂ ਵੀ ਲੋੜ ਪੈਂਦੀ ਹੈ ਸਰਕਾਰ ਤੁਹਾਡੇ ਕੰਮ ਆਉਂਦੀ, ਤੁਹਾਡੀ ਮਦਦ ਕਰਦੀ ਆ। ਈਵਨ ਬਿਜ਼ਨਸ ਦੇ ਵਿੱਚ ਵੀ ਪੈਸਾ ਚਾਹੀਦਾ, ਪੈਸਾ ਇਨਵੈਸਟ ਕਰਨ ਵਾਸਤੇ ਚਾਹੀਦਾ, ਸੌਖਾ ਤਰੀਕਾ ਕਰ ਦਿੰਦੀ ਹੈਗੀ ਆ। ਉਹਨਾਂ ਨੂੰ ਪਤਾ ਸਾਡੇ ਸਪੈਸ਼ਲੀ ਪੰਜਾਬ ਸਾਰੇ ਹੀ ਮਿਹਨਤੀ ਹਨ। ਸਾਡੇ ਪੰਜਾਬੀ ਭਾਈਚਾਰੇ ਦੇ ਵਿੱਚ ਲੋਕਾਂ ਨੇ ਬੜੀ ਮਿਹਨਤ ਕੀਤੀ, ਬੜੀਆਂ ਤਰੱਕੀਆਂ ਕੀਤੀਆਂ, ਰਾਤ ਦਿਨ ਮਿਹਨਤ ਕਰਕੇ। ਜਿੱਥੇ ਸ਼ੁਰੂ ਵਿੱਚ ਰੇਸਿਜ਼ਮ ਸੀਗੀ, ਪਰ ਉਹਦੇ ਵਿੱਚੋਂ ਬਾਹਰ ਨਿਕਲ ਕੇ ਹੁਣ ਮੈਨੂੰ ਲੱਗਦਾ ਹੁਣ ਪੰਜਾਬੀ ਆਬਾਦੀ ਤੇ ਵੱਧ ਹੋ ਜਾਣੀ ਹੈ ਤੇ ਬਾਕੀ ਲੋਕ ਉਹ ਵੀ ਆਪਣੇ ਉੱਤੇ ਘਟਦੀ ਜਾ ਰਹੀ ਹੈਗੀ ਆ। ਬੜੀਆਂ ਤਰੱਕੀਆਂ ਕੀਤੀਆਂ। ਜੇ ਤੁਹਾਡੀ ਬੇਟੀ ਪੜ੍ਹ ਕੇ ਇੱਥੇ ਆਈ ਆ, ਕੈਨੇਡਾ ਨੂੰ ਆਪਣਾ ਘਰ ਵਸਾਉਣਾ ਚਾਹੁੰਦੀ ਹੈ, ਸੋ ਆਪਾਂ ਬੇਟੀ ਨੂੰ ਵਧਾਈ ਦੇਣਾ ਚਾਹੁੰਦੇ ਆ। ਰੱਬ ਰਾਜੀ ਖੁਸ਼ੀ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ। ਮਾਂ ਪਿਓ ਦਾ ਕਹਿਣਾ ਮੰਨਦੇ ਆ, ਬੱਚੇ ਪੜ੍ਹ ਲਿਖ ਕੇ ਦੂਸਰੀ ਕੰਟਰੀ ਵਿੱਚ ਆਪਣਾ ਘਰ ਵਸਾਉਣਾ ਚਾਹੁੰਦੇ ਹਨ। ਉਹ ਵੀ ਆਪਣੀ ਆ, ਇਹ ਵੀ ਆਪਣੀ ਆ। ਚਲੋ ਸਾਨੂੰ ਵੀ ਖੁਸ਼ੀ ਹੋਈ ਹੈ, ਸਾਡੇ ਕੈਨੇਡਾ ਵਿੱਚ ਹੋਰ ਵਾਧਾ ਹੋਇਆ। ਹਾਂਜੀ, ਥੈਂਕ ਯੂ ਸੋ ਮਚ ਐਂਡ ਆਈ ਫੀਲ ਗ੍ਰੇਟ। People are very smiling. I have not felt like anything like racism and all that. ਕਈ ਕੰਟਰੀਜ਼ ਦੇ ਲੋਕ ਸਾਨੂੰ ਮਿਲਦੇ ਆ, they are all always smiling
ਹਾਂ ਜੀ ਹਾਂ ਸਿੱਖ ਭਾਈਚਾਰੇ ਨੇ ਹਰ ਕਿਸੇ ਤਰੱਕੀ ਕੀਤੀ ਪਰ ਸਾਡੀ ਪੰਜਾਬੀਆਂ ਨੇ ਬਹੁਤ ਤਰੱਕੀ ਕੀਤੀ ਹੈ ਬਹੁਤ ਮਿਹਨਤ ਕੀਤੀ ਆ ਇਹਨਾਂ ਦੇ ਅੱਗੇ ਸਿਰ ਚੁੱਕਦਾ ਟਰਾਂਸਪੋਰਟੇਸ਼ਨ ਕੰਪਨੀ ਚਲਾਉਣੀ ਬੜੀ ਔਖੀ ਆ ਕੋਈ ਸੌਖੀ ਹੈ ਨਹੀਂ ਸ਼ੁਰੂ ਵਿੱਚ ਜਦੋਂ ਸ਼ੁਰੂਆਤ ਹੋਈ ਸੀਗੀ ਇੰਗਲਿਸ਼ ਵਿੱਚ ਬੜੀ ਮੁਸ਼ਕਿਲ ਸੀਗੀ ਫੈਕਸ ਕਰਨਾ ਈਮੇਲ ਕਰਨੀ ਬਾਰਡਰ ਕ੍ਰੋਸ ਕਰਨੇ ਬੜੇ ਔਖੇ ਸੀਗੇ ਪਰ ਹੁਣ ਸੌਖੇ ਹੋਣ ਲੱਗ ਪਏ ਹਨ ਜਿੱਦਾਂ ਇਹਨਾਂ ਨੇ ਵੱਡਾ ਗੈਸ ਸਟੇਸ਼ਨ ਖੋਲ੍ਹ ਦਿੱਤਾ ਹੋਰ ਸੌਖਾ ਕਰ ਦਿੱਤਾ ਜਿੱਥੇ ਤੁਸੀਂ ਪੰਜਾਬੀ ਵਿੱਚ ਸਭ ਕੁਝ ਪੁੱਛ ਸਕਦੇ ਹੋ ਪੰਜਾਬੀ ਵਿੱਚ ਸਭ ਕੁਝ ਕਰਾ ਸਕਦੇ ਹੋ ਪਹਿਲਾਂ ਇੰਗਲਿਸ਼ ਹੀ ਬੋਲਣੀ ਪੈਂਦੀ ਸੀਗੀ ਸੋ ਵਧੀਆ ਗੱਲ ਹੈਗੀ ਤੁਹਾਡਾ ਇੱਥੇ ਵੈਲਕਮ ਕਰਦੇ ਆਪਾਂ ਜੀ ਆਇਆਂ ਨੂੰ ਕੈਨੇਡਾ ਦੇ ਵਿੱਚ ਮੁੜ ਕੇ ਫਿਰ ਵਾਪਸ ਜ਼ਰੂਰ ਆਇਓ ਥੈਂਕ ਯੂ ਵੈਰੀ ਮਚ ਸੋ ਥੈਂਕ ਯੂ ਅਸੀਂ ਅੱਜ ਇੱਥੇ ਟੋਰਾਂਟੋ ਤੋਂ ਆਏ ਹਾਂ ਜੀ ਮਿਸਟਰ ਰਾਵੀ ਧਾਲੀਵਾਲ ਨੇ ਅੱਜ ਇਹਨਾਂ ਨੇ ਆਪਣਾ ਇੱਥੇ ਫਲਾਈਂਗ ਜੇ ਦਾ ਓਪਨਿੰਗ ਕੀਤੀ ਹੈ ਅਸੀਂ ਉਹਨਾਂ ਨੂੰ ਬਹੁਤ ਦਿਲੋਂ ਉਹਨਾਂ ਨੂੰ ਵਧਾਈ ਦੇਣਾ ਚਾਹੁੰਦੇ ਹਾਂ ਅਸੀਂ ਸਾਨੂੰ ਬਹੁਤ ਖੁਸ਼ੀ ਹੈ ਇਹਨਾਂ ਨੂੰ ਹੋਰ ਤਰੱਕੀਆਂ ਬਖਸ਼ਣ ਰੱਬ ਸਾਡੇ ਵੱਲੋਂ ਤਹਿ ਦਿਲੋਂ ਬਹੁਤ ਬਹੁਤ ਵਧਾਈਆਂ ਇਹਨਾਂ ਨੂੰ ਰੱਬ ਇਹਨਾਂ ਨੂੰ ਤਰੱਕੀਆਂ ਬਖਸ਼ੇ ਤੇ ਹੋਰ ਆਪਾਂ ਖੁੱਲੀ ਇੱਥੇ Well, first of all, I need to thank obviously the whole pilot group and certainly for building a facility and choosing Tecumseh. When it comes to businesses, we have a motto that we're open for business, and so we're very, very appreciative that you chose us in our community, and I think it's very appropriate in terms of having this center. I think it's going to be a huge growth spurt in this region, in particular in our community, with $5 billion investment that's coming from LG and its Stellantis expansion. And you can see if you're driving in the Old Castle area here, we have roughly about 300 tool and mold industry here. I call it the mold capital of Canada, right here. And so you're in the epicenter, I think, of tremendous growth here in our community, and there's no doubt in my mind that you're going to do extremely well here in this region. But most importantly, I know we've had a discussion about a year ago, or a little about a year ago, when actually you first come to our town and looking at building certainly here. And I do have my chief administrative officers here as well, Marg Evans, somewhere in the back. But again, working hand in glove with our building department and planning department, and here you are now cutting a ribbon here today. So on behalf of the town, our citizens, congratulations, certainly for a beautiful facility, and looking to be here for the next 50 years or maybe more. So congratulations to all of you. And I want to welcome Avi and his team to the Shell family. Thank you for including Dom and I in this celebration. I wish all of our dealer partners would embrace such a wonderful grand opening as this. We wish you well, Avi and team. I'm very confident that this site is going to drive great value for both yourself and your team, as well as for Shell. And I would like to thank you for representing the Shell brand with such a wonderful gold standard site. So thank you, congratulations, and good luck as you drive this business to grow. Thank you. Well, as Trina said, momentous opportunity. I represent Shell Flying J Joint Venture as the president of that joint venture in Canada and the vice president of sales in the U.S. organization. The pilot company has become a very large energy-based organization, but at the core of Pilot's business is the travel center business. The number one thing from our ownership throughout our organization is taking care of the professional driver. We are actively spending a lot of money in the United States and Canada, bringing our stores up to a minimum brand standard, all in the eyes of being that we'll make sure we take care of all your valuable drivers. None of us are operating our businesses without those drivers. They're a scarce resource, and we need to take really, really good care of them. So a partnership with Freeway Group, with Paul and Abby, was a natural fit for us in the joint venture, partnered with Trina's team and my team to put an asset like this together and put our brands on it. We're really proud to be in a partnership with the Freeway Group. We think there's more of this to come. It reflects our brand standards, it reflects the value proposition that we want to put out there for the professional driver, and we're really excited about what this location and others might do going forward in the future. So
in summary, it's all about the driver, and this location reflects our joint brand very, very nicely. We think very highly of the business partners that we're doing business with, and most importantly, you can count on these locations and the ownership jointly taking great care of your drivers, which at the end of the day is the most important thing for all of us. Thank you very much.